ਨੌਵੀਂ ਕਹਾਣੀ ਪਰਮਾਤਮਾ ਮੂਸਾ ਜੋ ਸੱਦਿਆ। ਯੂਸਫ ਦੇ ਮਰਨੇ ਦੇ ਬਾਅਦ ਇਸਦੇ ਸਾਰੇ ਰਿਸ਼ਤੇਦਾਰ ਮਿਸਰ ਦੇਸ਼ੇ 'ਚ ਵਸੀ ਗਏ। ਮਤੇ ਸਾਲਾਂ ਤਿਕਰ ਸਹਿ ਕਨੇ ਤਿਨ੍ਹਾਂ ਦੇ ਬੰਸ਼ ਮਿਸਰ ਦੇਸ਼ੇ 'ਚ ਹੀ ਰਹਿ ਕਨੇ ਤਿਨ੍ਹਾਂ ਦੇ ਮਤੇ ਬੱਚੇ ਪੈਦਾ ਹੋਏ। ਸਹਿ ਇਜ਼ਰਾਈਲੀ ਲੋਕ ਕਹਿਲਾਏ। ਮਤੇ ਸਾਲਾਂ ਬਾਅਦ ਇਜ਼ਰਾਈਲੀ ਲੋਕਾਂ ਦੀ ਗਿਣਤੀ ਬੜੀ ਜ਼ਿਆਦਾ ਵਧੀ ਗਈ ਉੱਥੇ। ਕਨੇ ਮਿਸਰ ਦੇਸ਼ੇ ਦੇ ਲੋਕ ਇਸਾ ਗੱਲਾਂ ਜੋ ਭੁੱਲੀ ਗਈ ਉੱਥੇ ਕਿ ਤਿਨ੍ਹਾਂ ਦੀ ਮਦਦ ਕਰਨੇ ਤਾਈਂ ਯੂਸਫ ਨੇ ਬੜਾ ਕੁਛ ਕੀਤਾ ਥਾ। ਮਿਸਰ ਦੇਸ਼ੇ ਦੇ ਲੋਕ ਇਜ਼ਰਾਈਲੀ ਲੋਕਾਂ ਤੇ ਡਰਦੇ ਥੇ ਕਜੋ ਕਿ ਤਿਨ੍ਹਾਂ ਦੀ ਗਿਣਤੀ ਬੜੀ ਜ਼ਿਆਦਾ ਥੀ। ਇਸ ਤਾਈਂ ਤਿਸ ਵਕਤ ਮਿਸਰ ਦੇਸ਼ੇ ਪਰ ਰਾਜ ਕਰਨੇ ਵਾਲੇ ਫਿਰੋਂ ਨੇ ਇਜ਼ਰਾਈਲੀ ਲੋਕਾਂ ਜੋ ਮਿਸਰੀ ਲੋਕਾਂ ਦਾ ਗੁਲਾਮ ਬਣਾਈ ਦਿੱਤਾ। ਮਿਸਰੀ ਲੋਕਾਂ ਇਜ਼ਰਾਈਲੀ ਲੋਕਾਂ ਦਾ ਬੜਾ ਅਤਿਆਚਾਰ ਕਰੀ ਨੇ ਹਰ ਕੰਮ ਕਰਾਣੇ ਤਾਈਂ ਮਜਬੂਰ ਕੀਤਾ। ਮਿਸਰੀ ਲੋਕਾਂ ਦੇ ਜ਼ਰੀਏ ਤਿਨ੍ਹਾਂ ਪਰ ਹੱਦ ਤੇ ਜ਼ਿਆਦਾ ਮਿਹਨਤ ਕਰਵਾਈ ਕਰੀ ਤਿਨ੍ਹਾਂ ਦੀ ਜ਼ਿੰਦਗੀ ਹੈ ਜੋ ਦੁੱਖਾਂ ਨੇ ਭਰੀ ਦਿੱਤਾ। ਅਪਰ ਪਰਮਾਤਮਾ ਤਿਨ੍ਹਾਂ ਜੋ ਅਸੀਸ ਦਿੱਤੀ ਕਨੇ ਤਿਨ੍ਹਾਂ ਦੇ ਮਤੇ ਬੱਚੇ ਪੈਦਾ ਹੋਏ। ਜਲ ਫਿਰੋਨ ਰਾਜੇ ਦਿਖਿਆ ਕਿ ਇਜ਼ਰਾਈਲੀ ਲੋਕਾਂ ਦੇ ਬੱਚੇ ਬੜੇ ਜ਼ਿਆਦਾ ਵੱਧਦੇ ਜਾਦੇ ਹਨ। ਤਾਲੂ ਫਿਰੋਨ ਰਾਜੇ ਸਾਰੀ ਪ੍ਰਜਾ ਦੇ ਲੋਕਾਂ ਜੋ ਹੁਕਮ ਦਿੱਤਾ, ਇਜ਼ਰਾਈਲੀ ਲੋਕਾਂ ਦੇ ਜਿਤਨੇ ਵੀ ਜਾਗਤ ਪੈਦਾ ਹੋਏ ਹਨ ਇਹਨਾਂ ਸਾਰਿਆਂ ਜੋ ਨੀਲ ਨਦੀਏ 'ਚ ਪਾਈ ਕਰੀ ਮਾਰੀ ਦਿਆ। ਇਸ ਵਕਤ ਇੱਕ ਇਜ਼ਰਾਈਲੀ ਜਨਾਸਾ ਜਾਗਤੇ ਜੋ ਜਨਮ ਦਿੱਤਾ ਤਿੰਨੇ ਕਨੇ ਤਿਸਾ ਦੇ ਲਾੜੇ ਤਿਸ ਬੱਚੇ ਜੋ ਲਕਾਈ ਕਰੀ ਰੱਖਿਆ। ਜਾਲੂ ਤਿਸ ਜਾਗਤੇ ਦੇ ਮਾਂ ਬੁੜੇ ਤਿਸੀ ਜ਼ਿਆਦਾ ਦੇਰ ਤਿਕਰ ਲਕਾਈ ਨਹੀਂ ਸਕੇ ਤਾਂ ਤਿਨਾ ਤਿਸੀ ਬਚਾਣੇ ਤਾਈਂ ਟੋਕਰੀ 'ਚ ਪਾਈ ਕਰੀ ਨੀਲ ਨਦੀਏ ਦੇ ਕਿਨਾਰੇ ਕਨੇਡਾ ਦੇ ਘਾਏ ਵਿੱਚ ਰੱਖੀ ਦਿੱਤਾ। ਤਿਸ ਜਾਗਤੇ ਦੀ ਵੱਡੀ ਬਹਿਣ ਦੂਰ ਖੜੋਈ ਰਹੀ ਇਹ ਦਿਖਣੇ ਤਾਈਂ ਕਿ ਤਿਸ ਜਾਗਤੇ ਸੋਗੀ ਕਿਆ ਹੋਊਗਾ। ਤਾਲੂ ਫਿਰੋਂ ਰਾਜੇ ਦੀ ਕੁੜੀ ਨਹਾਉਣੇ ਤਾਈਂ ਤਿਸਾ ਨਦੀਏ 'ਚ ਆਈ ਕਨੇ ਤਿੰਨੇ ਕਨੇਡੇ ਦੇ ਘਾਏ ਵਿੱਚ ਫਸੀ ਟੋਕਰੀ ਦਿਖੀ। ਤਿੰਨੇ ਆਪਣੀਆਂ ਦਾਸੀਆਂ ਜੋ ਤਿਸਾ ਟੋਕਰੀਏ ਜੋ ਲਿਆਉਣੇ ਤਾਈਂ ਘੱਲਿਆ ਕਨੇ ਤਿੰਨੇ ਤਿਸਾ ਟੋਕਰੀਏ 'ਚ ਇੱਕ ਬੱਚੇ ਜੋ ਦਿਖਿਆ ਤਾਂ ਤਿੰਨੇ ਤਰਸ ਖਾਈ ਨੇ ਤਿਸੀ ਉਹ ਆਪਣਾ ਜਾਗਤ ਬਣਾਈ ਲਿਆ। ਫਿਰ ਤਿੰਨੇ ਇੱਕ ਇਜ਼ਰਾਈਲੀ ਜਨਾਸਾ ਜੋ ਜਾਗਤੇ ਜੋ ਦੁੱਧ ਪਿਆਣੇ ਤਾਈਂ ਰੱਖੀ ਲਿਆ। ਅਪਰ ਫਿਰ ਉਹ ਰਾਜੇ ਦੀ ਕੁੜੀ ਨਹੀਂ ਜਾਣਦੀ ਥੀ ਸਹਿ ਜਨਾਸ ਇਸ ਜਾਗਤੇ ਦੀ ਸੱਕੀ ਮਾਂ ਥੀ। ਜਾਲੂ ਸਹਿ ਜਾਗਤ ਵੱਡਾ ਹੋਈ ਗਿਆ ਤਾਂ ਤਿੰਨੇ ਇਜ਼ਰਾਈਲੀ ਜਨਾਸਾ ਸੋਚਿਆ ਹੁਣ ਜਾਗਤੇ ਜੋ ਮਾਊ ਦੇ ਦੁੱਧੇ ਦੀ ਜ਼ਰੂਰਤ ਨਹੀਂ ਹੈ। ਤਾਲੂ ਤਿੰਨੇ ਤਿਸ ਜਾਗਤੇ ਜੋ ਫਿਰੋਨ ਰਾਜੇ ਦੀ ਕੁੜੀਆ ਅਲੀ ਵਾਪਸ ਕਰੀ ਦਿੱਤਾ। ਤਿੰਨੇ ਤਿਸਦਾ ਨਾਂ ਮੂਸਾ ਰੱਖਿਆ। ਇੱਕ ਦਿਨ ਜਾਲੂ ਮੂਸਾ ਜਵਾਨ ਹੋਇਆ ਤਾਂ ਤਿੰਨੀ ਦੇਖਿਆ ਕਿ ਇੱਕ ਮਿਸਰੀ ਮਾਣੂ ਇਜ਼ਰਾਈਲੀ ਮਾਣੂਏ ਜੋ ਮਾਰਦਾ ਹੈ। ਮੂਸਾ ਆਪਣੇ ਤਿਸ ਸਾਥੀਏ ਜੋ ਬਚਾਣੇ ਦੀ ਕੋਸ਼ਿਸ਼ ਕੀਤੀ। ਤਾਲੂ ਮੂਸਾ ਸੋਚਿਆ ਕਿ ਤਿਸੀ ਕੋਈ ਨਹੀਂ ਦਿਖਾਦਾ ਹੈ ਤਾਂ ਤਿੰਨੀ ਤਿਸ ਮਿਸਰੀ ਮਾਣੂਏ ਜੋ ਮਾਰੀ ਦਿੱਤਾ ਕਨੇ ਤਿਸਦੀ ਲਾਸਾ ਜੋ ਰੇਤਾ 'ਚ ਦਬੀ ਦਿੱਤਾ। ਅਪਰ ਮੂਸਾ ਜਿਹੜਾ ਕੀਤਾ ਥਾ ਤਿਸੀ ਕੁਣਕੀ ਦੇਖੀ ਲਿਆ। ਜਾਲੂ ਫਿਰੋਨ ਰਾਜੇ ਜੋ ਇਸਾ ਗੱਲਾਂ ਦਾ ਪਤਾ ਲੱਗਾ ਤਾਲੂ ਤਿੰਨੀ ਮੂਸਾ ਜੋ ਮਾਰਨੇ ਤਾਈਂ ਯੋਜਨਾ ਬਣਾਈ। ਅਪਰ ਮੂਸਾ ਮਿਸਰ ਦੇਸ਼ੇ ਤੇ ਜੰਗਲੇ ਜੋ ਨਸੀ ਗਿਆ। ਫਿਰੀ ਫਿਰੋਨ ਰਾਜੇ ਦੇ ਸੈਨਿਕ ਤਿਸੀ ਤੋਪੀ ਨਹੀਂ ਸਕੇ। ਮੂਸਾ ਮਿਸਰ ਦੇਸ਼ੇ ਤੇ ਬੜੀ ਦੂਰ ਮਿਦਿਆਨ ਦੇਸ਼ੇ 'ਚ ਰਹਿਣਾ ਲੱਗਾ ਕਨੇ ਤਿੰਨੀ ਉੱਥੋਂ ਇੱਕ ਕੁੜੀਆ ਨੇ ਵਿਆਹ ਕਰੀ ਲਿਆ ਕਨੇ ਮੂਸਾ ਦੂ ਜਗਤਾਂ ਦਾ ਬੁੜਾ ਬਣੀ ਗਿਆ। ਸਹਿ ਉੱਥੋਂ ਰਹੀ ਕਰੀ ਆਪਣੇ ਸਹੁਰੇ ਯਿਤਰੋ ਦੀਆਂ ਬੇਡਾਂ ਚਰਾਉਣਾ ਲੱਗਾ।
ਮੂਸਾ ਦਾ ਸਹੁਰਾ ਇਸ ਦੇਸੇ ਦਾ ਯਾਜਕ ਥਾ। ਇੱਕ ਦਿਨ ਮੂਸਾ ਜਾਲੂ ਆਪਣੀ ਭੇਡਾਂ ਦੀ ਦੇਖਭਾਲ ਕਰਾ ਦਾ ਥਾ, ਉਥੂ ਤਿੰਨੀ ਦੇਖਿਆ ਕਿ ਇੱਕ ਝਾੜੀ ਚ ਅੱਗ ਲੱਗੀ ਹੋ ਹੈ। ਅਪਰ ਝਾੜੀ ਫਕੂਆ ਤਾਂ ਥੀ ਪਰ ਨਾਸ ਨਹੀਂ ਹੋਆ ਦੀ ਥੀ। ਮੂਸਾ ਤਿਸਾ ਜੋ ਦਿਖਣੇ ਤਾਈ ਤਿਸਾ ਝਾੜੀਆ ਅੱਲੀ ਗਿਆ। ਜਾਲੂ ਸਾ ਤਿਸਾ ਝਾੜੀਏ ਦੇ ਬੱਖੇ ਆਈ ਰਿਹਾ ਤਾਂ ਪਰਮਾਤਮਾ ਮੂਸਾ ਨੇ ਗੱਲਾਂ ਕੀਤੀਆਂ, ਕਨੇ ਗਲਾਇਆ, ਉਹ ਮੂਸਾ ਤੂੰ ਆਪਣੇ ਜੁੱਤਿਆ ਖੋਲੀ ਦੇ, ਜਿਸਾ ਜਗ੍ਹਾ ਪਰ ਤੂੰ ਖੜੂਤਿਆ ਹੈ ਸਾ ਪਵਿੱਤਰ ਜਗ੍ਹਾ ਹੈ। ਪਰਮਾਤਮਾ ਗਲਾਇਆ, ਮੈਂ ਆਪਣੇ ਲੋਕਾਂ ਦੇ ਦੁੱਖਾਂ ਜੋ ਦਿਖਿਆ ਹੈ ਜਿਹੜੇ ਮਿਸਰ ਦੇਸੇ ਚ ਹਨ, ਮੈਂ ਤੀਜੋ ਫਿਰੌਨ ਰਾਜੇ ਅਲੀ ਗਲਗਾ ਤਾਂ ਜੇ ਤੂੰ ਇਸਰਾਇਲੀ ਲੋਕਾਂ ਜੋ ਮਿਸਰ ਦੇਸੇ ਦੀ ਗੁਲਾਮੀਏ ਤੇ ਛੜਾਈ ਕਰੀ ਲਈ ਆਵੇ, ਮੈਂ ਤਿੰਨਾਂ ਜੋ ਕਨਾਨ ਦੇਸ ਦਿੰਗਾ, ਸਹਿ ਦੇਸ ਜਿਸਦਾ ਮੈਂ ਅਬਰਾਹਮ ਇਸਹਾਕ ਕਨੇ ਯਾਕੂਬੇ ਨੇ ਵਾਅਦਾ ਕੀਤਾ ਹੈ। ਮੂਸਾ ਗਲਾਇਆ, ਜਾਲੂ ਸਹਿ ਲੋਕ ਮਿੰਜੋ ਤੇ ਪੁੱਛਗੇ ਕਿ ਤੀਜੋ ਕੁਣੀ ਘੱਲਿਆ ਹੈ, ਤਾਂ ਮੈਂ ਤਿੰਨਾਂ ਲੋਕਾਂ ਨੇ ਕਿਆ ਗਲਾਂਗਾ। ਪਰਮਾਤਮਾ ਮੂਸਾ ਨੇ ਗਲਾਇਆ, ਜਿਹੜਾ ਮੈਂ ਹੈ ਸਹਿ ਮੈਂ ਹੈ। ਤਿੰਨਾਂ ਜੋ ਗਲਾਣਾ ਕਿ ਜਿੰਨੀ ਮਿੰਜੋ ਘੱਲਿਆ ਸਹਿ ਤੁਹਾਂ ਦੇ ਪੂਰਵਜ ਅਬਰਾਹਮ ਇਸਹਾਕ ਕਨੇ ਯਾਕੂਬੇ ਦਾ ਪਰਮਾਤਮਾ ਯਹੋਵਾ ਹੈ, ਕਨੇ ਸਦਾ ਤਿਕਰ ਤਿਸਦਾ ਨਾਂ ਇਹੀ ਰਹਿੰਗਾ। ਮੂਸਾ ਫਿਰੌਨ ਰਾਜੇ ਅਲੀ ਜਾਣੇ ਤੇ ਡਰਦਾ ਥਾ, ਕਜੋ ਕਿ ਸਹਿ ਅਟਕੀ ਅਟਕੀ ਕਰੀ ਗਲਾਂਦਾ ਥਾ। ਇਸ ਤਾਈ ਪਰਮਾਤਮਾ ਮੂਸਾ ਦੇ ਭਾਉ ਹਾਰੂਨੇ ਜੋ ਤਿਸਦੀ ਮਦਦ ਕਰਨੇ ਤਾਈ ਘੱਲਿਆ।